ਭਾਰਤੀ ਹਾਕੀ ਟੀਮ ਨੇ ਪੈਰਿਸ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿਹੜਾ ਜਿੱਤ ਕੇ ਝੋਲੀ ਪਾਇਆ। ਸੋ ਹਰ ਪਾਸੇ ਜਿਹੜੇ ਨੇ ਜਸ਼ਨ ਮਨਾਏ ਜਾ ਰਹੇ ਨੇ, ਚਾਹੇ ਖਿਡਾਰੀਆਂ ਦੇ ਘਰ ਦਾ ਮਾਹੌਲ ਹੋਵੇ, ਪੂਰਾ ਦੇਸ਼ ਜਿਹੜਾ ਅੱਜ ਜਸ਼ਨ ਮਨਾ ਰਿਹਾ। ਔਰ ਉਸੇ ਲੜੀ ਦੇ ਤਹਿਤ ਲੁਧਿਆਣਾ ਦੀਆਂ ਤਾਜ਼ਾ ਤਸਵੀਰਾਂ ਨੇ, ਟੀਮ 1699 ਔਰ ਸਿਟੀ ਨੀਡਸ ਵੱਲੋਂ ਪਹਿਲਾਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਗਈ ਔਰ ਹੁਣ ਇਹ ਜਿਹੜੇ ਜਸ਼ਨ ਸ਼ੁਰੂ ਹੋਏ ਨੇ ਭਾਰਤੀ ਹਾਕੀ ਟੀਮ ਦੇ ਜਿੱਤ ਤੋਂ ਬਾਅਦ। ਦੇਸ਼ ਅੱਜ ਜਸ਼ਨ ਮਨਾ ਰਿਹਾ ਉਸੇ ਲੜੀ ਦੇ ਤਹਿਤ। ਲੁਧਿਆਣਾ ਦੇ ਵਿੱਚ ਵੀ ਜਿਹੜੇ ਇਹ ਜਸ਼ਨ ਮਨਾਉਣੇ ਸ਼ੁਰੂ ਹੋਏ ਨੇ, ਅਰਦਾਸ ਕਰਨ ਤੋਂ ਬਾਅਦ ਕੇਕ ਕੱਟਿਆ ਜਾਣਾ ਔਰ ਇਹ ਜਿਹੜੇ ਜਸ਼ਨ ਨੇ ਇੱਥੇ ਮਨਾਏ ਜਾ ਰਹੇ ਨੇ। ਭਾਰਤੀ ਹਾਕੀ ਟੀਮ ਨੇ ਜੋ ਬ੍ਰੌਂਜ਼ ਮੈਡਲ ਜਿੱਤਿਆ ਸੋ ਉਸਨੂੰ ਲੈ ਕੇ, ਸੋ ਟੀਮ 1699 ਔਰ ਸਿਟੀ ਨੀਡਸ ਵੱਲੋਂ ਸਾਂਝੇ ਤੌਰ 'ਤੇ ਇੱਥੇ PAU ਦੇ ਹਾਕੀ ਗਰਾਊਂਡ ਦੇ ਵਿੱਚ ਸਾਰੇ ਇਕੱਠੇ ਹੋਏ ਨੇ ਔਰ ਇਹ ਜਿਹੜੇ ਜਸ਼ਨ ਨੇ ਮਨਾਏ ਜਾ ਰਹੇ ਨੇ, ਕਿਉਂਕਿ ਭਾਰਤੀ ਹਾਕੀ ਟੀਮ ਨੇ ਇੱਕ ਵਾਰ ਫਿਰ ਬ੍ਰੌਂਜ਼ ਜਿਹੜਾ ਜਿੱਤਿਆ, ਜਿਸ ਨੂੰ ਲੈ ਕੇ ਇਹ ਸਾਰਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ। ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੱਚੇ ਔਰ ਜਿਹੜੇ ਟੀਨੇਜਰਸ ਨੇ ਔਰ ਤਮਾਮ ਹਾਕੀ ਪਲੇਅਰ ਜਿਹੜੇ ਇੱਥੇ ਹਾਕੀ ਗਰਾਊਂਡ ਦੇ ਵਿੱਚ ਮੌਜੂਦ ਨੇ। ਜਸ਼ਨ ਸ਼ੁਰੂ ਹੋ ਚੁੱਕੇ ਨੇ। ਜਸਦੇਵ ਸੇਖੋਂ ਜਿਨ੍ਹਾਂ ਵੱਲੋਂ ਕੇਕ ਕੱਟਿਆ ਗਿਆ ਔਰ ਖੁਸ਼ੀ ਦਾ ਇਜ਼ਹਾਰ ਜਿਹੜਾ ਕੀਤਾ ਜਾ ਰਿਹਾ, ਹੋਵੇ ਵੀ ਕਿਉਂ ਨਾ, ਕਿਉਂਕਿ ਭਾਰਤੀ ਹਾਕੀ ਟੀਮ ਨੇ ਇੱਕ ਵਾਰ ਫਿਰ ਤਮਾਮ ਭਾਰਤੀਆਂ ਦਾ ਮਾਣ ਵਧਾਇਆ, ਕੌਮਾਂਤਰੀ ਪੱਧਰ 'ਤੇ ਦੇਸ਼ ਦਾ ਨਾਮ ਉੱਚਾ ਕੀਤਾ ਔਰ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤੀਆਂ ਦੀ ਝੋਲੀ ਦੇ ਵਿੱਚ ਪਾਇਆ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਇਹ ਖੁਸ਼ੀ ਜਿਹੜੀ ਹੈ ਜ਼ਾਹਰ ਕੀਤੀ ਜਾ ਰਹੀ ਹੈ। ਭਾਰਤੀ ਹਾਕੀ ਟੀਮ ਨੇ ਪੈਰਿਸ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿਹੜਾ ਜਿੱਤ ਕੇ ਝੋਲੀ ਪਾਇਆ। ਸੋ ਹਰ ਪਾਸੇ ਜਿਹੜੇ ਨੇ ਜਸ਼ਨ ਮਨਾਏ ਜਾ ਰਹੇ ਨੇ, ਚਾਹੇ ਖਿਡਾਰੀਆਂ ਦੇ ਘਰ ਦਾ ਮਾਹੌਲ ਹੋਵੇ, ਪੂਰਾ ਦੇਸ਼ ਜਿਹੜਾ ਅੱਜ ਜਸ਼ਨ ਮਨਾ ਰਿਹਾ ਔਰ ਉਸੇ ਲੜੀ ਦੇ ਤਹਿਤ ਲੁਧਿਆਣਾ ਦੀਆਂ ਤਾਜ਼ਾ ਤਸਵੀਰਾਂ ਨੇ, ਟੀਮ 1699 ਔਰ ਸਿਟੀ ਨੀਡਸ ਵੱਲੋਂ ਪਹਿਲਾਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਗਈ ਔਰ ਹੁਣ ਇਹ ਜਿਹੜੇ ਜਸ਼ਨ ਸ਼ੁਰੂ ਹੋਏ ਨੇ ਭਾਰਤੀ ਹਾਕੀ ਟੀਮ ਦੇ ਜਿੱਤ ਤੋਂ ਬਾਅਦ। ਦੇਸ਼ ਅੱਜ ਜਸ਼ਨ ਮਨਾ ਰਿਹਾ ਉਸੇ ਲੜੀ ਦੇ ਤਹਿਤ। ਲੁਧਿਆਣਾ ਦੇ ਵਿੱਚ ਵੀ ਜਿਹੜੇ ਇਹ ਜਸ਼ਨ ਮਨਾਉਣੇ ਸ਼ੁਰੂ ਹੋਏ ਨੇ, ਅਰਦਾਸ ਕਰਨ ਤੋਂ ਬਾਅਦ ਕੇਕ ਕੱਟਿਆ ਜਾਣਾ ਔਰ
ਇਹ ਜਿਹੜੇ ਜਸ਼ਨ ਨੇ ਇੱਥੇ ਮਨਾਏ ਜਾ ਰਹੇ ਨੇ, ਭਾਰਤੀ ਹਾਕੀ ਟੀਮ ਨੇ ਜੋ ਬ੍ਰੌਂਜ਼ ਮੈਡਲ ਜਿੱਤਿਆ ਸੋ ਉਸ ਨੂੰ ਲੈ ਕੇ, ਸੋ ਟੀਮ 1699 ਔਰ ਸਿਟੀ ਨੀਡਸ ਵੱਲੋਂ ਸਾਂਝੇ ਤੌਰ 'ਤੇ ਇੱਥੇ PAU ਦੇ ਹਾਕੀ ਗਰਾਊਂਡ ਦੇ ਵਿੱਚ ਸਾਰੇ ਇਕੱਠੇ ਹੋਏ ਨੇ ਔਰ ਇਹ ਜਿਹੜੇ ਜਸ਼ਨ ਨੇ ਮਨਾਏ ਜਾ ਰਹੇ ਨੇ, ਕਿਉਂਕਿ ਭਾਰਤੀ ਹਾਕੀ ਟੀਮ ਨੇ ਇੱਕ ਵਾਰ ਫਿਰ ਬ੍ਰੌਂਜ਼ ਜਿਹੜਾ ਜਿੱਤਿਆ, ਜਿਸ ਨੂੰ ਲੈ ਕੇ ਇਹ ਸਾਰਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ। ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੱਚੇ ਔਰ ਜਿਹੜੇ ਟੀਨੇਜਰਸ ਨੇ ਔਰ ਤਮਾਮ ਹਾਕੀ ਪਲੇਅਰ ਜਿਹੜੇ ਇੱਥੇ ਹਾਕੀ ਗਰਾਊਂਡ ਦੇ ਵਿੱਚ ਮੌਜੂਦ ਨੇ। ਜਸ਼ਨ ਸ਼ੁਰੂ ਹੋ ਚੁੱਕੇ ਨੇ। ਜਸਦੇਵ ਸੇਖੋਂ ਜਿਨ੍ਹਾਂ ਵੱਲੋਂ ਕੇਕ ਕੱਟਿਆ ਗਿਆ ਔਰ ਖੁਸ਼ੀ ਦਾ ਇਜ਼ਹਾਰ ਜਿਹੜਾ ਕੀਤਾ ਜਾ ਰਿਹਾ, ਹੋਵੇ ਵੀ ਕਿਉਂ ਨਾ, ਕਿਉਂਕਿ ਭਾਰਤੀ ਹਾਕੀ ਟੀਮ ਨੇ ਇੱਕ ਵਾਰ ਫਿਰ ਤਮਾਮ ਭਾਰਤੀਆਂ ਦਾ ਮਾਣ ਵਧਾਇਆ, ਕੌਮਾਂਤਰੀ ਪੱਧਰ 'ਤੇ ਦੇਸ਼ ਦਾ ਨਾਮ ਉੱਚਾ ਕੀਤਾ ਔਰ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤੀਆਂ ਦੀ ਝੋਲੀ ਦੇ ਵਿੱਚ ਪਾਇਆ। ਸੋ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਇਹ ਖੁਸ਼ੀ ਜਿਹੜੀ ਹੈ ਜ਼ਾਹਰ ਕੀਤੀ ਜਾ ਰਹੀ ਹੈ।